ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਗੱਠਜੋੜ ਤੋਂ ਦਿੱਲੀ ਨਗਰ ਨਿਗਮ ਦੀਆਂ ਚੋਣਾਂ ਵਿੱਚ ਜਿੱਤ ਹਾਸਲ ਕਰਨ ਵਾਲੇ ਕੌਂਸਲਰਾਂ ਨੇ ਦਿੱਲੀ ਦੇ ਐਨਟੀਐਮਸੀ ਦਫ਼ਤਰ ਵਿੱਚ ਅਹੁਦੇ ਦਾ ਹਲਫ ਲਿਆ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਵੱਲੋਂ ਚੋਣ ਜਿੱਤਣ ਵਾਲੇ ਪਰਮਜੀਤ ਸਿੰਘ ਰਾਣਾ ਅਤੇ ਰਾਜਾ ਇਕਬਾਲ ਸਿੰਘ ਨੇ ਸਹੁੰ ਚੁੱਕੀ। ਇਸ ਮੌਕੇ ਰਾਣਾ ਨੇ ਪੰਜਾਬੀ ਵਿੱਚ ਸਹੁੰ ਚੁੱਕੀ। ਉਨ੍ਹਾਂ ਕਿਹਾ ਕਿ ਉਹ ਪੰਜਾਬੀ ਭਾਸ਼ਾ ਦੀ ਬਿਹਤਰੀ ਲਈ ਕਾਰਜ ਕਰਨਗੇ। ਅੱਜ ਦੇਰ ਕੇ ਛੱਤੇ ਕਹਿ ਰਹੀ ਸ਼ਾਂਤ ਕੀਤੀ ਸਭਾ ਔਰ ਗੁਰੂ ਦੀ ਛੱਤੇ ਬੁਲਾ ਕੇ ਸਮਾਪਤ ਕੀਤੀ ਔਰ ਦੇਸ਼ ਦੇ ਸੰਵਿਧਾਨ ਦੇ ਵਿਸ਼ਵਾਸ ਰੱਖੇ ਔਰ ਲੰਗਾ ਕੇ ਜਿਹੜੀ ਜ਼ਿੰਮੇਵਾਰੀ ਸ਼੍ਰੋਮਣੀ ਅਕਾਲੀ ਦਲ ਨੇ ਮੈਨੂੰ ਸੌਂਪੀ ਆ ਜਿਹੜੀ ਗੁਰਮੁਖੀ ਦੇ ਵਿੱਚ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੀ ਮਾਂ ਬਾਣੀ ਜ਼ਰੂਰ ਕਰੀਏ। ਮੈਨੂੰ ਲੱਗਦਾ ਕਿ ਅੱਜ ਹਾਊਸ ਦੇ ਵਿੱਚ ਵੀ ਅਸੀਂ ਰਿਕਗਨਾਈਜ਼ ਕਰਾਇਆ ਔਰ ਦਿੱਲੀ ਦੀ ਸੈਕਿੰਡ ਟਾਈਮ ਸੋ ਅੱਜ ਮੈਨੂੰ ਲੱਗਦਾ ਕਿ ਇੱਕ ਆਵਾਜ਼ ਇਸ ਸ਼ਬਦ ਰਾਹੀਂ ਦਿੱਲੀ ਵਿੱਚ ਪੁੱਜੇਗੀ ਔਰ ਜੋ ਵੀ ਪਾਰਟੀ ਲਾਈਨ ਨੇ ਸਾਨੂੰ ਅੱਗੇ ਵਧਾਇਆ ਅਸੀਂ ਅੱਜ ਕੰਮ ਕਰਾਂਗੇ।